गुरु पातशाह कहिंदे नाम रहे हो साधु रहे हो गुरु गोबिंद कहो नानक एह जगत मैं किन जपियो गुरमत दाते दा भगत दा सूरमे दा ते दानी दा दुनिया ते नाम जिउंदा रह जांदा है अल्फ अंदरों उपरों रह सच्चा तीजी सच्चे दे नाल प्रीत होवे आउना सफल है उन्ना दे जीवना दा जिहड़ी सेवा विच जिंद बतीत होवे फिर रोवे दुनिया गुणा नूं याद करके ऐसी आत्मा अमर सुरजीत होवे पिछों दुनिया नूं दरबार सिंघा दस गया प्रेम दी रीत होवे सतगुरु नौवें पातशाह बख्शिश करदे आ कहिंदे प्यारिओ ऐसे प्रणी ऐसे जीव शरीर करके बेशक चले जा उन्हां दे जाण तों बाद फिर दुनिया याद उन्हां नूं करदी जेड़े भला कमाउंदे ने दुनिया याद उन्हां नूं करदी जेड़े भला कमाउंदे ने दुनिया याद उन्हां नूं करदी जेड़े भला कमाउंदे ने दुनिया याद उन्हां नूं करदी जेड़े भला कमाउंदे ने दुनिया याद उन्हां नूं करदी भई जेड़े नाम ते आउंदे ने दुनिया याद उन्हां नूं करदी जेड़े नाम ते आउंदे ने दुनिया याद उन्हां नूं करदी जेड़े नाम ते आउंदे ने दुनिया याद उन्हां नूं करदी जेड़े नाम ते आउंदे ने दुनिया याद उन्हां नूं करदी भई जेड़े भला कमाउंदे ने दुनिया याद उन्हां नूं करदी जेड़े भला कमाउंदे ने दुनिया याद उन्हां नूं करदी जेड़े भला कमाउंदे ने दुनिया याद उन्हां नूं करदी जेड़े भला कमाउंदे ने बंदा जन्म लवे ते मरदा जगनी याद किसे नूं करदा बंदा जन्म लवे ते मरदा जगना याद किसे नूं करदा बंदा जन्म लवे ते मरदा जगनी याद किसे नूं करदा बंदा जन्म लवे ते मरदा जगना याद किसे नूं करदा पर जे कोई भला पुरुष मर जावे वाहेगुरु जे कोई भला पुरुष मर जावे तां लोकी सोग मनाउंदे ने वाहेगुरु दुनिया याद उन्हां नूं करदी जेड़े भला कमाउंदे ने दुनिया याद उन्हां नूं करदी जेड़े भला कमाउंदे ने दुनिया याद उन्हां नूं करदी जेड़े भला कमाउंदे ने बंदा जन्म लवे ते मरदा ए जगनी याद किसे नूं करदा पर जे कोई भला पुरुष मर जावे तां लोकी सोग मनाउंदे ने वाहिगुरू दुनिया याद उन्हां नूं करदी है जिहड़े भला कमाउंदे ने इक दिन मौत दा फरिश्ता गुरु पातशाह पावन गुरबाणी विच बख्शदे है कहिंदे प्राणी सब दरवाजे भन के आवेगा मलकल मौत जाय आवसी सब दरवाजे भन तिन्ना प्यारिया भाइया अगे दिता बंद देखो बंदा चलिया चौं जणिया दे कन्न फरीदा अमल जे कीते दुनी विच तां दरगाह आए कम चंगे कर्म कीते सेवा सिमरन कीता ही जदों बजण कफन दियां तणिया फिर खाली हथ झाड़ के जिंदगी दी बाजी हार के मौत नू कबूल करना पवेगा जेड़े जेड़े चले गए
कोई नहीं दस सकेगा किथे मिलांगे, किहड़े देश विच मिलांगे। स्वामी दरबारा सिंह महाराज जी बख्शिश कर दे, मना मेरे खोल के वेख चश्मा, छड़ी नामदार संसार जांदे, इस दुनिया सुहावे बाग विचों केड़े देश नू होए तैयार जांदे। वाहिगुरु उथों आण के किसे नहीं खबर दित्ती, पता लगा ही नहीं किधर पधार जांदे, मुड़के मिलन दा नहीं दरबार सिंगा, कोई दे के कॉल इकरार। जिन्होंने अपना सारा जीवन सत आश्रम लोगों के विच अनेक सेवा करते क्या।
Thank you.
Yeah.
ਸੋ ਗੁਰਬਾਣੀ ਦੇ ਜਾਪ ਕਰਦੇ ਹਾਂ, ਸ਼ਬਦ ਕੀਰਤਨ ਵਿਚਾਰਾ ਕਰਦੇ ਹਾਂ, ਕਰਲਾ ਕੰਨਾ ਵਾਧਾ ਘਾਟਾ ਭੁੱਲ ਚੁੱਕ ਮੁਆਫ ਕਰਨੀ, ਅੱਗੇ ਤੋਂ ਸ਼ੁੱਧ ਗੁਰਬਾਣੀ ਪੜ੍ਹਨ ਦਾ, ਸ਼ਬਦ ਕੀਰਤਨ ਕਰਨ ਦਾ, ਵਿਚਾਰ ਕਰਨ ਦਾ, ਬਾਹਰ ਤੋਂ ਪ੍ਰੇਮ ਬਖਸ਼ਣਾ, ਗੁਰਬਾਣੀ ਪੜ੍ਹੀ ਸੁਣੀ ਆਪ ਆਪਣੇ ਦਰ ਤੇ ਕੁਰਬਾਨ ਕਰਨੀ, ਗੁਰਬਾਣੀ ਪੜ੍ਹੀ ਸੁਣੀ ਦਾ ਪ੍ਰਭਾਵ ਸਰਦਾਰ ਹਰਦੇਵ ਸਿੰਘ ਦੀ ਆਤਮਾ ਨੂੰ ਸਹਾਈ ਕਰਨਾ, ਆਤਮਾ ਨੂੰ ਸ਼ਾਂਤੀ ਬਖਸ਼ਣੀ, ਆਪਣੇ ਪਵਿੱਤਰ ਚਰਨਾਂ ਵਿੱਚ ਨਿਵਾਸ ਦੇਣਾ, ਪਿੱਛੇ ਪਰਿਵਾਰ ਦੇ ਸਿਰ ਤੇ ਮਿਹਰ ਭਰਿਆ ਰੱਖ ਰੱਖਣਾ, ਪਰਿਵਾਰ ਵਿੱਚ ਸੁੱਖ ਸ਼ਾਂਤੀਆਂ ਵਰਤਾਉਣੀਆਂ, ਭਾਣਾ ਮਿੱਠਾ ਮੰਨਣ ਦੀ ਸਮਰੱਥਾ ਬਖਸ਼ਣੀ, ਸਮੂਹ ਸੰਗਤਾਂ ਦੀਆਂ ਉੱਤਮ ਅਰਦਾਸ ਤੇ ਹਾਜ਼ਰੀਆਂ ਦਾ ਪ੍ਰਵਾਨ ਕਰਨੀਆਂ, ਸਮੂਹ ਸੰਗਤਾਂ ਵੱਲੋਂ ਦਿਲ ਕੋਲ ਭੇਟਾ ਕੀਤਾ ਦਰ ਤੇ ਪ੍ਰਵਾਨ ਕਰਨਾ, ਆਈਆਂ ਸੰਗਤਾਂ ਨੂੰ ਦਰੋਂ ਘਰੋਂ ਗੁਰਸਿੱਖੀ ਜੀਵਨ ਨਾਮ ਦਾਨ ਦੀ ਬਖਸ਼ੇ ਕਰਨੀ, ਸਰਦਾਰ ਹਰਦੇਵ ਸਿੰਘ ਦੀ ਉੱਤਮ ਅਰਦਾਸ ਨੂੰ ਮੁੱਖ ਭਾਵ ਰੱਖਦਿਆਂ ਇਹਨਾਂ ਦੇ ਸਮੂਹ ਪਰਿਵਾਰ ਵੱਲੋਂ ਆਪ ਜੀ ਨੂੰ ਸੁੰਦਰ ਪਸਾਕੇ ਪਹਿਨਾਏ ਗਹਿਣਾ ਪੰਗੀ ਕਾਰ ਕਰਨੀ, ਸੇਵਾ ਕੀਤੀ ਦਰ ਤੇ ਪ੍ਰਵਾਨ ਕਰਨੀ, ਸੇਵਾ ਦਾ ਪ੍ਰਭਾਵ ਵਿਛੜੀ ਹੋਈ ਆਤਮਾ ਨੂੰ ਸਹਾਈ ਕਰਨਾ, ਇਸ ਵੇਲੇ ਅੰਤਮ ਅਰਦਾਸ ਨੂੰ ਮੁੱਖ ਭਾਵ ਰੱਖਦਿਆਂ ਹੋਇਆਂ ਉਹਨਾਂ ਦੇ ਸੇਵਕ ਪਰਿਵਾਰ ਦੀਆਂ ਦਸਾਂ ਨਵਾਂ ਦੀਆਂ ਚੱਕ ਕਮਾਈਆਂ ਦੇ ਵਿੱਚੋਂ ਕੜਾਹ ਪ੍ਰਸਾਦ ਦੀ ਦੇਖ ਸਕ ਤੇ ਹਾਜ਼ਰ ਹੈ ਦਰ ਤੇ ਪ੍ਰਵਾਨ ਹੋਵੇ, ਪ੍ਰਵਾਨ ਹੋਇਆ ਪ੍ਰਸਾਦ ਸਾਧ ਸੰਗਤ ਵਿੱਚ ਵਰਤੇ, ਜੋ ਸਕੇ ਆਪ ਦਾ ਨਾਮ ਜਪੇ, ਸੋ ਆਪ ਕਿਰਪਾ ਕਰੋ ਇਸ ਵੇਲੇ ਪਵਿੱਤਰ ਹੁਕਮਨਾਮੇ ਬਖਸੋ, ਹੁਕਮਨਾਮਿਆਂ ਤੇ ਚੱਲਣ ਦੀ ਸਮਰੱਥਾ ਬਖਸੋ, ਸੀ ਪਿਆਰੇ ਮੇਰਾ ਜਿਨ੍ਹਾਂ ਮਿਲਿਆ ਪ੍ਰਣਾਮ ਦਿੱਤਾ ਵੇ ਨਾਨਕ ਨਾਮ ਚੜ੍ਹੀ ਕਲਾ ਤੇਰੇ ਭਾਣੇ ਸਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ
ਡਾਕਟਰ ਬਖਸ਼ੀਰ ਸਰਪੰਚ ਬਾਲਾ ਕੁਲਦੀਪ ਸਿੰਘ ਲਧਾਈ ਜ਼ਿਲ੍ਹਾ ਆਖੂ ਸਰਪੰਚ ਪ੍ਰਸੇਖ ਸਿੰਘ ਮੀਨੀਆ ਬਦੋਤ ਰਾਮਤਾ ਸਾਡੇ ਸਤਿਕਾਰਯੋਗ ਬੀਬੀ ਕਰਮਜੀਤ ਕੌਰ ਜੋ ਕਿ ਧਰਮ ਪਤਨੀ ਨੇ ਸੰਤ ਮਹਾਂਪੁਰਸ਼ਾਂ ਦੇ ਔਰ ਜਗਸੀਰ ਸਿੰਘ ਸਹਿਗਲ ਜ਼ਿਲ੍ਹਾ ਆਖੂ ਸਵਰਨ ਸਿੰਘ ਸਿੱਖੀ ਆਖੂ ਨੇ ਜਗਸੀਰ ਸਿੰਘ ਸਰਪੰਚ ਲੋਕੋ ਸਾਬਕਾ ਸਰਪੰਚ ਹਰਜੀਤ ਸਿੰਘ ਲੋਕੋ ਸਾਬਕਾ ਸਰਪੰਚ ਬੋਧ ਸਿੰਘ ਲੋਕੋ ਦਰਬਾਰਾ ਸਿੰਘ ਜੀ ਲੋਕਾ ਜਗਤਰਪੁਰ ਜ਼ਿਲ੍ਹੇ ਦੇ ਜਿਹੜੇ ਲੇਡੀ ਆਗੂ ਨੇ ਸਾਡੇ ਹਰਮੀਤ ਸਿੰਘ ਲਾਡੀ ਧਰਮਕੋਟ ਹੋ ਸਕਦਾ ਹੋ ਵੀ ਨਾ ਰਹਿ ਗਏ ਹੁਣ ਤਕਰੀਬਨ ਸਾਰੇ ਬੁਲਾਰੇ ਨੇ ਔਰ ਇਹਨਾਂ ਸਾਰਿਆਂ ਤੋਂ ਮਾਫ਼ੀ ਮੰਗਦੇ ਹੋਏ ਹਾਜ਼ਰੀ ਲਾਉਂਦੇ ਹੋਏ ਮੈਂ ਬੇਨਤੀ ਕਰੂੰਗਾ ਸਭ ਤੋਂ ਪਹਿਲਾਂ ਮਾਸਟਰ ਹਰਬੰਸ ਸਿੰਘ ਜੀ ਸੇਖੂ ਝੰਡਿਆਣਾ ਉਹ ਦੋ ਤਿੰਨ ਮਿੰਟ ਵਾਸਤੇ ਹਾਜ਼ਰੀ ਰਹਿਣਗੇ ਜੋ ਕਿ ਇਸ ਪਰਿਵਾਰ ਦੇ ਰਿਸ਼ਤੇਦਾਰ ਵੀ ਨੇ ਮਾਸਟਰ ਹਰਬੰਸ ਸਿੰਘ ਜੀ ਸੇਖੂ ਝੰਡਿਆਣਾ ਬਾਬੇ ਦਾਦੇ ਚਾਚੇ ਤਾਏ ਮਿੱਤਰ ਰਿਸ਼ਤੇਦਾਰ ਬਾਬੇ ਦਾਦੇ ਚਾਚੇ ਤਾਏ ਮਿੱਤਰ ਰਿਸ਼ਤੇਦਾਰ ਟਿਕਣਾ ਸਕਿਆ ਹੋਈ ਇੱਥੇ ਤੁਰ ਗਏ ਵਾਰ ਵਾਰ ਪਤਾ ਨਹੀਂ ਕਦੋਂ ਤੁਰ ਜਾਣਾ ਰੋਜ਼ ਬੜੀ ਬੜੀ ਖਬਰਾਂ ਇੱਕ ਦਿਨ ਖਬਰਾਂ ਪੜ੍ਹਦੇ ਪੜ੍ਹਦੇ ਭੋਗ ਦੀਆਂ ਖਬਰਾਂ ਜੀ ਅਖਬਾਰੀ ਚ ਪੜ੍ਹਦੇ ਹਾਂ ਪਤਾ ਨਹੀਂ ਕਦੋਂ ਤੁਰ ਜਾਣਾ ਰੋਜ਼ ਉਡੀਕਣ ਖਬਰਾਂ ਇੱਕ ਦਿਨ ਖਬਰਾਂ ਪੜ੍ਹਦੇ ਪੜ੍ਹਦੇ ਅਸੀਂ ਵੀ ਬਣ ਜਾਣ ਖਬਰਾਂ ਸੋ ਖਬਰ ਸਭ ਵੀ ਆ ਜਾਣੀ ਅਸੀਂ ਸਾਰ ਨਾਸ਼ਵਾਨ ਦਸ ਕੁ ਦਿਨ ਪਹਿਲਾਂ ਸਾਡੇ ਬਹੁਤ ਹੀ ਸਤਿਕਾਰਯੋਗ ਪੂਜਣਯੋਗ ਸ਼ਖਸੀਅਤ ਸਰਦਾਰ ਪ੍ਰਦੇਸ਼ ਸਿੰਘ ਧਾਲੀਵਾਲ ਇਸ ਫਾਨੀ ਸੰਸਾਰ ਨੂੰ ਛੱਡ ਕੇ ਚਲੇ ਗਏ ਆ ਅੱਜ ਉਹਨਾਂ ਦੇ ਕੋਲ ਤੇ ਉਹਨਾਂ ਦੀ ਅੰਤਮ ਅਰਦਾਸ ਦੇ ਵਿੱਚ ਇਸ ਛੇਵੇਂ ਪਾਤਸ਼ਾਹ ਨਾਲ ਸੰਬੰਧਿਤ ਇਤਿਹਾਸਕ ਸਥਾਨ ਗੁਰਦੁਆਰਾ ਸਾਹਿਬ ਲੋਕੋ ਵਿਖੇ ਪਵਿੱਤਰ ਗੁਰੂ ਸਾਹਿਬ ਦੀ ਹਾਜ਼ਰੀ ਵਿੱਚ ਹਾਜ਼ਰ ਹੋਈ ਸਾਧ ਸੰਗਤ ਜੀ ਫਤਿਹ ਸਾਂਝੀ ਕਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਕਰੀਬਨ ਅੱਠ ਸਾਲ ਪਹਿਲਾਂ ਦਾਸ ਦਾ ਇਸ ਪਰਿਵਾਰ ਨਾਲ ਰਿਸ਼ਤਾ ਜੁੜਿਆ ਇੰਨੀ ਵਾਰ ਕਿ ਇਸ ਮਹਾਨ ਸਵਰਗ ਵਾਸੀ ਸਰਦਾਰ ਗੁਰਦੇਵ ਸਿੰਘ ਜੀ ਨਾਲ ਜੁੜ ਕੇ ਬੈਠ ਕੇ ਗੱਲਾਂ ਕਰਨ ਦਾ ਮੌਕਾ ਪ੍ਰਾਪਤ ਹੋਇਆ ਦਾਸ ਨੂੰ ਸੋ ਬੜੇ ਹੀ ਇਹਦੇ ਸੂਝਵਾਨ ਸ਼ਬਦਾਂ ਦੇ ਵਿੱਚ ਉਹਨਾਂ ਨੇ ਗੱਲ ਕਰ ਲਈ ਤੇ ਦਾਸ ਦਾ ਹਿਰਦਾ ਕੰਬਣ ਵੀ ਲੱਗ ਜਾਂਦਾ ਇੰਨੀ ਇੰਨੀ ਮਹਾਨਤਾ ਇੰਨਾ ਨੀਵਾਂਪਣ ਇੰਨੇ ਸ਼ਬਦਾਂ ਦੇ ਵਿੱਚ ਨਰਮਾਈ ਗਿਆਨ ਸਭ ਕੁਛ ਇਸ ਸ਼ਖਸੀਅਤ ਦੇ ਵਿੱਚ ਅੰਦਰ ਮੌਜੂਦ ਸੀ ਬੜਾ ਹੀ ਮਨ ਨੇ ਹੌਸਲਾ ਫੜਨਾ ਜ਼ੋਰ ਫੜਨਾ ਕਿ ਐਸੇ ਇਨਸਾਨ ਨਾਲ ਪਰਮਾਤਮਾ ਦੇ ਵਾਹਿਗੁਰੂ ਨੇ ਵਾਹ ਪਾਇਆ ਜਿਨ੍ਹਾਂ ਤੋਂ ਸਿੱਖਣ ਨੂੰ ਹੀ ਮਿਲਦਾ ਰਿਹਾ ਬੜਾ ਕੁਛ ਹੋਇਆ ਉਹਨਾਂ ਬਾਰੇ ਅਤੇ ਬਹੁਤ ਹੀ ਮਾਨ ਸਤਿਕਾਰ ਨਾਲ ਕਰਦਾ ਰਿਹਾ ਉਹਨਾਂ ਪ੍ਰਤੀ ਔਖੇ ਸੌਖੇ ਸਮਿਆਂ ਵਿੱਚ ਮਿਹਨਤ ਕੀਤੀ ਪਰਿਵਾਰ ਨੂੰ ਬੜੀਆਂ ਵਧੀਆ ਚੀਜ਼ਾਂ 'ਤੇ ਤੋਰਿਆ ਦਰਬਾਰ ਸੰਪਰਦਾਏ ਸੰਤ ਆਸ਼ਰਮ ਜੀ ਲੋਕੋ ਸਾਹਿਬ ਉਹਨਾਂ ਦੇ ਦਿਨ ਸੇਵਕ ਰਹੇ ਬਹੁਤ ਲੰਬਾ ਸਮਾਂ ਇਹ ਵੀ ਪਤਾ ਲੱਗਿਆ ਦਾਸ ਨੂੰ ਕਿ ਆਸ਼ਰਮ ਦੇ ਵਿੱਚ ਸੇਵਾ ਕਰਕੇ ਪ੍ਰਸ਼ਾਦਾ ਪਾਣੀ ਆਪਣੇ ਢੋਲ ਛੱਡਣਾ ਇਹ ਨਿਸ਼ਾਨੀਆਂ ਪੈਦਾ ਕਰਦੀਆਂ ਸੀ ਮਹਾਨ ਪੁਰਖਾਂ ਦੀਆਂ
सतगुर सच्चे पातशाह गुरु नानक पातशाह जी आसा बाग के बंदे की परिभाषा दसते हैं, डेफिनेशन देते हैं, ना को पढ़िया पंडित बिना ना को अंधा बंदी अंदर सख्त कराए सोई गया खुला। हो सकता है दास हुए इस तोहफे में कुछ दर्द हो जाए या हुए क्षमा का जा चुका। गुरु साहब बंदे की परिभाषा दसते हैं कि ना कोई बंदा बहुता पढ़ के सियाना हो सकता है तो ना ही कोई अज्ञानी बंदा मूर्ख हो सकता है। बंदा कौन जरा बंदी अंदर कराए बंदी तो भाव कुदरत के नियमों में बन के रहना अपने आप को बन के रखना तो वधिया काम करना है वह भी असल बंदा है। तो मैं जानता है कि स्वर्गवासी साढ़े सरकार योग सरदार गुरदेव सिंह का जीवन इस परिभाषा उत्ते पूरी तरह अगर उतरता दिखाई दिता बड़ा कुछ मिलता है। इंसान को बहुता समा ना लगता हुआ परमात्मा की अरदास है सबने की है कि सच्चे पातशाह श्री हनुमान ने चरणा की थान दे परिवार को चंगा रखो परिवार के लिए हथ रखो इन्ह शब्द के नाल ही वाहेगुरू जी का खालसा वाहेगुरू जी। माफी चाहते हैं मादरे लाने डॉक्टर श्री कुमार बिट्टू जी पुत्र साढ़े सीनियर आखिरी वक्त जिला प्रधान डॉक्टर गुरदेव सिंह मादशी जी सिर्फ वैसे साढ़े सीनियर बुला रहे हैं लेकिन समय नहीं जानते नहीं बोलूंगा। हम अस बेनती करते हैं साढ़े सबका सूबा कमेटी मैंबर भी रहे और साढ़े सीनियर आगू और पत्रकार का मान डॉक्टर जी शर्मा जी बिलासपुर वास्ते हाजिर होंगे डॉक्टर जी श्री शर्मा बहुत ही सत्कार बाबू गुरदेव सिंह जेडे परमात्मा वालों बख्शी स्वास्थ्य की पूंजी पूरा करते हैं। पिछले दिन गुरु चरण में जा रहे थे उन्होंने अंतम अरदास हो गए पूजी हुई गुरु मेरी संस्कृति वाहेगुरु जी का खालसा वाहेगुरू जी की फतेह। गुरमुख जन्म सवार दरगाह चलिया सच्ची दरगाह जाए सच्चा दर चलिया कबीरा जब हम आए जगत में जग हंसा हम रोए ऐसी धरती दर चले हम हंसे जगत रूहानियत के बादशाह ने लिखा है कि वेदन तुका किहो जे मनुख ने कौड़ियां नहीं वो कौन रुख हो सकते ने जिहड़े जन्म लै सके उस परमात्मा नूं याद करके रोंदे ने उहनां दे जाण तों बाद संसार नूं रोंदा है ਉਹ ਮਨੋ ਮਨੰਤ ਸਾਡੇ ਬਾਪੂ ਗੁਰਦੇਵ ਸਿੰਘ ਹੋਣਾ ਵਰਗੇ ਹੋ ਸਕਦੇ ਕਿਉਂਕਿ ਬੁੱਢੇ ਸਾਹਿਬ ਕਹਿੰਦੇ ਨੇ ਬੁੱਲਿਆ ਕਿਉਂ ਬੁੱਲਿਆ ਕਿ ਜਗ ਨੂੰ ਸਾਫ਼ ਰੱਖਣਾ ਤੂੰ ਅੱਜ ਚੱਲਿਆ ਮੈਂ ਕੱਲ੍ਹ ਚੱਲਿਆ ਅਤੇ ਰਾਤ ਦਾ ਸਾਹਮਣੇ ਜਾਣਾ ਜਾਣਾ ਇੱਥੋਂ ਦੇਖਦੇ ਹਾਂ ਪਰ ਉਹਦੀ ਜ਼ਿੰਦਗੀ ਦਾ ਜੋ ਜਿਹੜੀ ਜ਼ਿੰਦਗੀ ਉਹਨੇ ਗਈ ਆ ਉਹ ਸ਼ੀਸ਼ੇ ਦਾ ਬਾਪੂ ਗੁਰਦੇਵ ਸਿੰਘ ਦੀ ਦਿਲ ਨੂੰ ਸਾਫ਼ ਹੈ। मैं दोबारा फिर देखूंगा कि कृपा करके जरा रौला है वो बंद किया जाए गुरु घर के बैठे मैं याद आई तो जो बच्चे रौला पाते हैं उन्होंने कृपा करके बाद में पास महाराज डिग्री लगे। सो मैं गल कर रहा बापू गुरदेव सिंह की जी जीवनी है वो ये कह सकता है कि रूहानियत के वारिस थी क्योंकि पूरा जिंदगी पूरा तान पूरी जिंदगी का 70 वर्ष 83 साल के पिछों 70 वर्ष गुरु घर में जुड़े रहना किसी पास एक पास आस्था रखनी आत्मविश्वास रखना गुरु घर के दसे कले कले रास्ते के उपर चलना उन्होंने उपाय गुरु के उपर चलना एक खाला जी का माड़ा जी देखते किसी में नहीं होना। मैं दस रहे थे मेरे वीर डॉक्टर रणधीर सिंह के श्री गुरु हरगोबिंद साहब छेवीं पातशाही
ਜਿਸ ਗੁਰਦੁਆਰਾ ਸਾਹਿਬ ਦੇ ਵਿੱਚ ਅੱਜ ਅਸੀਂ ਉਹਨਾਂ ਦੀ ਅੰਤਮ ਅਰਦਾਸ ਵਿੱਚ ਸ਼ਾਮਲ ਹੋਏ ਹਾਂ ਜੋ ਦੇ ਸਰੋਵਰ ਬਣਿਆ ਤੇ ਉਦੋਂ ਸਾਡੀ ਬਹੁਤ ਹੀ ਆਦਰਣੀ ਸ਼ਖਸੀਅਤ ਸੰਤ ਦਰਬਾਰਾ ਸਿੰਘ ਜੀ ਲੋਕੋ ਵਾਲੇ ਉਹਨਾਂ ਨੇ ਕਿਹਾ ਕਿ ਨਵੇਸ਼ਾ ਇਸ ਸੇਵਾ ਦੇ ਵਿੱਚ ਪੈਸਾ ਪਾ ਤਾਂ ਗੁਰਦੇਵ ਸਿੰਘ ਦੀ ਪਟੀਸ਼ਨ ਇੰਨੀ ਚੰਗੀ ਨਹੀਂ ਸੀ ਪੈਸੇ ਉਹਦੇ ਕੋਲ ਨਹੀਂ ਸੀ ਪਰ ਆਪਣੇ ਗੁਰੂ ਦੇ ਭਰੋਸੇ ਸੀ ਜਿਹਨੂੰ ਰਿਸ਼ਕ ਮੰਨਦਾ ਸੀ ਜਿਹਨੂੰ ਰੱਬ ਮੰਨਦਾ ਸੀ ਉਦੋਂ ਇੱਕ ਟੈਂਚ ਵੀ ਬਾਹਰ ਨਹੀਂ ਸੀ ਤੇ ਘਰ ਦਾ ਸੋਨਾ ਵੇਚ ਕੇ 100 ਰੁਪਈਆ ਉਸ ਸੇਵਾ ਦੇ ਵਿੱਚ ਪਾਇਆ ਤੇ ਉਦੋਂ ਸੰਤਾਂ ਮਹਾਂਪੁਰਖਾਂ ਦੇ ਵਚਨ ਸੀ ਕਿ ਤੈਨੂੰ ਕਿਸੇ ਗੱਲ ਦਾ ਘਾਟਾ ਨਹੀਂ ਆਏਗਾ ਅੱਜ ਗੁਰਦੇਵ ਸਿੰਘ ਦੇ 3 ਸਪੁੱਤਰ ਰਣਵੀਰ ਸਿੰਘ ਦਲਜੀਤ ਸਿੰਘ ਗੁਰਮੀਤ ਸਿੰਘ ਤੁਸੀਂ ਉਹਨਾਂ ਦੇ ਤਾਜ ਜ਼ਿੰਦਗੀ ਨੂੰ ਜਾਣਦੇ ਹੋ ਅੱਜ ਉਹਨਾਂ ਦਾ ਦੋਹਤਾ ਪਿੰਡਪਾਲ ਸਿੰਘ ਉਹਨਾਂ ਦਾ ਪੋਤਰਾ ਸੁਖਜਿੰਦਰ ਸਿੰਘ ਉਹਨਾਂ ਦੀਆਂ 2 ਬੇਟੀਆਂ ਪੋਤੇ ਪੋਤਰੀਆਂ ਅੱਜ ਉਹ ਕਰੋੜਾਂ ਰੁਪਈਏ ਤੱਕ ਵੀ ਦਾਨ ਕਰ ਸਕਦੇ ਆ ਜਿਹਦਾ ਕਾਰਨ ਹੈ ਆਸਥਾ ਵਿਸ਼ਵਾਸ ਅਥਾਹ ਵਿਸ਼ਵਾਸ ਇਸ ਗੱਲ ਤੇ ਉਹ ਖੜੇ ਤੇ ਇਸ ਪਰਿਵਾਰ ਦਾ ਨਾਮ ਜੇ ਅੱਜ ਇਸ ਪਰਿਵਾਰ ਨੂੰ ਸਾਰੀਆਂ ਗੱਲਾਂ ਮਿਲੀਆਂ ਸੇਵਾਵਾਂ ਮਿਲੀਆਂ ਇੱਥੋਂ ਤੱਕ ਗਿਆ ਆਰਥਿਕ ਪੱਖੋਂ ਮਜ਼ਬੂਤ ਹੋਇਆ ਤਾਂ ਇਸ ਪਰਿਵਾਰ ਗੁਰਦੇਵ ਸਿੰਘ ਦੇ ਸੰਸਕਾਰ ਵੀ ਉਹ ਮਾਤਾ ਜੀ ਦੇ ਸਤਿਕਾਰ ਦਿੱਤੇ ਸੰਸਕਾਰ ਨੇ ਤੇ ਉਹ ਗੁਰੂ ਜਿਸ ਨੂੰ ਉਹ ਮੰਨਦੇ ਆ ਉਹਨਾਂ ਦਾ ਸੱਚੇ ਹੱਥ ਆ ਇਹ ਗੱਲ ਹੋਣੀ ਸਾਡੇ ਲਈ ਇੱਕ ਲਾਜ਼ਮੀ ਆ ਵਿਸ਼ਵਾਸ ਹੀ ਰੱਖਦਾ ਜੇ ਅਸੀਂ ਕਿਸੇ ਚੀਜ਼ ਤੇ ਵਿਸ਼ਵਾਸ ਕਰਦੇ ਹਾਂ ਤਾਂ ਉਹੀ ਰੱਖਦਾ ਤਾਂ ਇਹਨਾਂ ਨੇ ਵਿਸ਼ਵਾਸ ਕੀਤਾ ਅੱਜ 4 ਚੈਨਲ ਪਰਿਵਾਰਾਂ ਨੇ ਇਹਨਾਂ ਦੇ ਘਰ ਨੂੰ ਲਾਏ ਆ ਉਹਨਾਂ ਸੇਵਾਵਾਂ ਕਰਕੇ ਅੱਜ ਕਿਸੇ ਗੱਲ ਦਾ ਕਰਦਾ ਕਿਉਂਕਿ ਅਸੀਂ ਪੜ੍ਹਦੇ ਹਾਂ ਕੂੜ ਰਾਜਾ ਕੂੜ ਪਰਜਾ ਕੂੜ ਸਤ ਸੰਸਾਰ ਕੂੜੇ ਕੂੜ ਨਿਉ ਲਗਾ ਵਿਸਰਿਆ ਕਰਤਾ ਕਿਸ ਨਾਲ ਕੀ ਹੈ ਦੋਸਤੀ ਸਭ ਜਗ ਚੱਲਣ ਵਾਲ ਕਿਉਂਕਿ ਜਿਹੜਾ ਪਰਮਾਤਮਾ ਹੈ ਉਹ ਕਦੇ ਵਿਸਾਰ ਨਹੀਂ ਚਾਹੀਦਾ ਬਾਣੀ ਅਸੀਂ ਪੜ੍ਹਦੇ ਹਾਂ ਅਮਲ ਕਰਨੇ ਜ਼ਰੂਰੀ ਆ ਪੜ੍ਹੀਏ ਦਿੱਤੇ ਬਸ ਬਸ ਪੜ੍ਹੀਏ ਦਿੱਤੇ ਮਾਸ ਪੜ੍ਹੀਏ ਦਿੱਤੇ ਆ ਜਾ ਪੜ੍ਹੀਏ ਦਿੱਤੇ ਸਾਸ ਨਾਨਕ ਲੇਖੇ ਕਹਿ ਕੇ ਗੱਲ ਹੋਵੇ ਚੱਕ ਕੀ ਤੁਹਾਡਾ ਵਿਸ਼ਵਾਸ ਚਾਹੇ ਸਾਰਾ ਸਾਲ ਪੜ੍ਹੇ ਜਾਓ ਮਹੀਨਾ ਪੜ੍ਹੇ ਜਾਓ ਸਾਰਾ ਸਾਲ ਪੜ੍ਹੇ ਜਾਓ ਕੋਈ ਮਤਲਬ ਨਹੀਂ ਜੇ ਤੁਹਾਡੇ ਘਰ ਆਉਣਾ ਵਾਲੀ ਆ ਆਉਣਾ ਤੇ ਉਹ ਨਵੇੜੇ ਖੜੀ ਰਹਿਣ ਦੀਆਂ ਗੱਲਾਂ ਸੋ ਸਭ ਤੋਂ ਵੱਡੀ ਗੱਲ ਵਿਸ਼ਵਾਸ ਦੀ ਆ ਤੇ ਮੈਂ ਇਹ ਗੱਲ ਕਹੂੰਗਾ ਕਿ ਜਿੱਥੇ ਭਾਈ ਰਣਵੀਰ ਸਿੰਘ ਹੋਣਾ ਨੇ ਆਪਣੇ ਆਪ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਹੋਈਆਂ ਕੁਝ ਲੋਕ ਹੁੰਦੇ ਨੇ ਪਰਿਵਾਰ ਤੱਕ ਸੀ ਕੁਝ ਹੁੰਦੇ ਨੇ ਪਿੰਡ ਤੱਕ ਸੀ ਕੁਝ ਹੁੰਦੇ ਨੇ ਇਲਾਕੇ ਤੱਕ ਸੀ ਤੇ ਭਾਈ ਰਣਵੀਰ ਸਿੰਘ ਸਾਡੇ ਵਿੱਚ ਬੈਠਾ ਲਗਾਤਾਰ 25-30 ਸਾਲ ਤੋਂ ਮੈਡੀਕਲ ਟੈਕਨੀਸ਼ੀਅਨ ਪ੍ਰੈਸ਼ਰ ਸਿਸਟਮ ਪੰਜਾਬ ਦੇ ਦਫ਼ਤਰ ਦੇ ਵਿੱਚ ਜੈਪੁਰ ਸੋ ਮੈਂ ਆਪਣੇ ਵੱਲੋਂ
ਸਾਰੀਆਂ ਸੰਸਥਾਵਾਂ ਦੇ ਆਗੂ ਹੈ ਜਿਹੜੇ ਸਰਪੰਚ ਸਾਹਿਬ ਤੋਂ ਪ੍ਰਾਪਤ ਕਰ ਸਕਦੇ ਰਾਸ਼ੀ ਔਰ ਸੰਤ
ਉੱਥੋਂ ਵਾਸਤੇ 1,00,000 ਰੁਪਏ ਉੱਥੇ ਜਾ ਕੇ ਦਿੱਤੇ ਜਾਣਗੇ। ਸੋ ਇਹਨਾਂ ਸਾਰੀਆਂ ਸੰਸਥਾਵਾਂ ਦੇ ਪ੍ਰਬੰਧਕਾਂ ਵੱਲੋਂ ਧੰਨਵਾਦ ਕਰਦੇ ਹੋਏ, ਜਿੱਥੇ ਪਰਿਵਾਰ ਦਾ ਧੰਨਵਾਦ ਕਰਦੇ ਹਾਂ, ਉੱਥੇ ਦੁਆ ਗੁਹਾ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਇਸ ਤਰ੍ਹਾਂ ਸ਼ਕਤ ਨੇ ਅਰਦਾਸ ਕੀਤੀ ਹੈ ਕਿ ਸੱਚੇ ਪਾਤਸ਼ਾਹ ਜਿੱਥੇ ਉਸ ਵਿਛੜੀ ਨੂੰ ਆਪਣੇ ਚਰਨਾਂ 'ਚ ਵਾਸ ਬਖਸ਼ੇ, ਪਰਿਵਾਰ ਨੂੰ ਭਾਣਾ ਮੰਨਣ ਦੇ ਨਾਲ ਨਾਲ ਹੋਰ ਵੀ ਜ਼ਿਆਦਾ ਸਮਾਜ ਸੇਵਾ ਕਰਨ ਦਾ ਬਲ ਬਖਸ਼ੇ। ਔਰ ਆਖਰ ਦੇ ਵਿੱਚ ਮੈਂ ਬੇਨਤੀ ਕਰਦਾ ਹਾਂ ਸੰਤ ਰਾਜ ਸਿੰਘ ਲੋਕੋ ਵੱਲੋਂ ਮਨਜੀਤ ਸਿੰਘ ਦੀ ਲਾਡੀ ਉਹ ਧੰਨਵਾਦ ਕਰਕੇ ਆਈ ਸੰਗਤ ਦਾ ਮਨਜੀਤ ਸਿੰਘ ਦੀ ਲਾਡੀ। ਸਤਿਗੁਰਾਂ ਦੀ ਪਾਵਨ ਪਵਿੱਤਰ ਸ਼ਰਨ ਛਾਇਆ ਵਿੱਚ ਮੇਰੀ ਬੀਬੀ ਦੇ ਬਾਲਕ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸਤਿਗੁਰਾਂ ਦੇ ਪਾਵਨ ਅਸਥਾਨ 'ਤੇ ਅੱਜ ਆਪਾਂ ਸਾਰੀ ਗੁਰੂ ਸੰਗਤ ਅਤੇ ਸਤਿਕਾਰਯੋਗ ਬਾਬੂ ਹਰਦੇਵ ਸਿੰਘ ਜੀ ਧਾਲੀਵਾਲ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦਾ ਇੱਕ ਇੱਕ ਪਲ ਸੇਵਾ ਨੂੰ ਸਮਰਪਿਤ ਕੀਤਾ, ਕਿਉਂਕਿ ਜਦ ਗੁਰੂ ਦੇ ਚਰਨਾਂ 'ਚ ਬੰਦਾ ਸੇਵਾ ਕਰਦਾ ਨਾ ਉਹ ਮੰਗਦਾ ਕੀ ਹੈ। ਜਿਸ ਤਰ੍ਹਾਂ ਭਾਈ ਨੰਦ ਲਾਲ ਨੇ ਸੇਵਾ ਕੀਤੀ ਸੀ ਮਹਾਰਾਜ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਦੇ ਚਰਨਾਂ 'ਚ, ਉਹ ਕਵੀ ਨਹੀਂ ਸੀ, ਉਹਨਾਂ ਨੇ ਗੁਰੂ ਕੇ ਲੰਗਰਾਂ ਵਿੱਚ ਬਰਤਨ ਵੀ ਮਾਜੇ, ਸੇਵਾ ਵੀ ਕੀਤੀ ਤੇ ਕਲਗੀਆਂ ਵਾਲੇ ਸਤਿਗੁਰੂ ਪ੍ਰਸੰਨ ਹੋਏ ਤੇ ਕਹਿੰਦੇ ਨੰਦ ਲਾਲ ਤੇਰੀ ਸੇਵਾ ਤੇ ਖੁਸ਼ ਆ ਮਨ, ਤੈਨੂੰ ਵਚਨ ਤਿੰਨ ਬੇਨਤੀਆਂ ਕੀਤੀਆਂ ਸੀ ਭਾਈ ਨੰਦ ਲਾਲ ਨੇ। ਜਦ ਪਹਿਲਾਂ ਮਹਾਰਾਜ ਨੇ ਕਹਿਣਾ ਮਲ, ਹਰ ਕੋਈ ਸੋਚਦਾ ਸੀ ਇਹ ਮੰਗੂ ਕੀ, ਜ਼ਮੀਨ ਦਾ ਦਾਤ, ਧੀਆ ਪੁੱਤਰ ਜਾਂ ਕਿਸੇ ਰਿਆਸਤ ਦਾ ਰਾਜ, ਮਗਰਾਂ ਸਭ ਗੁਰੂ ਦੇ ਦਰ ਤੋਂ। ਪਰ ਭਾਈ ਨੰਦ ਲਾਲ ਨੇ ਹੱਥ ਜੋੜ ਕੇ ਮੰਗਿਆ ਸੀ, ਕਹਿੰਦਾ ਸੱਚੇ ਪਾਤਸ਼ਾਹ ਜੇ ਤੁੱਥੇ ਆ ਨਾ ਫਿਰ ਕਿਰਪਾ ਕਰੋ ਮੈਨੂੰ ਦੀਦਾਰ ਬਖਸ਼ੋ। ਪਰ ਕਹਿੰਦੇ ਦਰਸ਼ਨ ਤਾਂ ਤੂੰ ਕਰ ਰਿਹਾ ਤੇ ਸਾਹਮਣੇ ਬੈਠੇ ਆ, ਕਹਿੰਦਾ ਸਤਿਗੁਰੂ ਇਹ ਤਾਂ ਮੈਂ ਦਰਸ਼ਨ ਕਰਦਾ ਪਰ ਕਿਸੇ ਵਕਤ ਮੈਂ ਤੁਹਾਡੇ ਤੋਂ ਦੂਰ ਹੋਵਾਂ ਤੇ ਐਸੀ ਕਿਰਪਾ ਕਰੋ ਹਰ ਵਕਤ ਤੁਹਾਡੇ ਦਰਸ਼ਨ ਮੈਂ ਆਪਣੇ ਹਿਰਦੇ 'ਚ ਕਰਾਂ, ਦਰਸ਼ਨ ਬਖਸ਼ੋ। ਮਹਾਰਾਜ ਕਹਿੰਦੇ ਨੰਦ ਲਾਲ ਦਰਸ਼ਨ ਬਖਸ਼ੇ ਹੋਰ ਮੰਗ। ਫਿਰ ਭਾਈ ਨੰਦ ਲਾਲ ਨੇ ਮੰਗਿਆ ਸੀ, ਕਹਿੰਦਾ ਸਤਿਗੁਰੂ ਜੇ ਹੋਰ ਬਖਸ਼ਿਸ਼ ਕਰਨੀ ਹੈ ਫਿਰ ਬੰਦਗੀ ਬਖਸ਼ੇ, ਜਿਹੜੀ ਬੰਦਗੀ ਹੈ ਨਾ। ਮਹਾਰਾਜ ਕਹਿੰਦੇ ਦੇਹੋ ਨਾਮ ਸੰਤੋਖੀਆ ਉਤਰੇ ਮੰਨਗੀ, ਭੁੱਖ ਜਿਹੜੀ ਬੰਦਗੀ ਹੈ ਇਹ ਕੋਈ ਵਿਰਲਾ ਮੰਗੂ, ਮੈਂ ਲੱਖਾਂ 'ਚ ਨਹੀਂ ਕਹਿੰਦਾ ਪਰ ਕਰੋੜਾਂ 'ਚੋਂ ਕੋਈ ਵਿਰਲਾ ਮੰਗੂ ਬੰਦਗੀ। ਮਹਾਰਾਜ ਕਹਿੰਦੇ ਨੰਦ ਲਾਲ ਦਾਰ ਵੀ ਬਖਸ਼ੇ ਬੰਦਗੀ ਵੀ ਬਖਸ਼ੀ ਹੋਰ ਮੰਗ। ਤੀਸਰੀ ਬੇਨਤੀ ਕੀਤੀ, ਕਹਿੰਦਾ ਸਤਿਗੁਰੂ ਤੇ ਦਾਰ ਵੀ ਬਖਸ਼ ਤੇ ਬੰਦਗੀ ਵੀ ਬਖਸ਼ ਦੀ ਇੱਕੋ ਗੱਲ ਹੈਗੀ। ਮਹਾਰਾਜ ਕਹਿੰਦੇ ਕਿਹੜੀ? ਕਹਿੰਦਾ ਸਤਿਗੁਰੂ ਫਿਰ ਸਦਾ ਵਾਸਤੇ ਮਲਾਪ ਬਖਸ਼ੋ ਕੇ ਕਿਸ਼ੋਰਾ ਬਬੀ ਲਾ। ਆਓ ਕਿਹੜਾ ਗੁਰੂ ਦੇ ਨਾਲ ਆਪਾਂ ਮਲਾਪ ਕਰੀਏ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਪਾਵਨ ਚਰਨਾਂ ਵਿੱਚ ਸੀ ਝੁਕਾ ਕੇ ਸਾਰੀ ਗੁਰ ਸੰਗਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜਦ ਮਹਾਰਾਜ ਦੇ ਚਰਨਾਂ 'ਚ ਨਮਸਕਾਰ ਕੀਤੀ ਤੇ ਮੈਂ ਬਾਪੂ ਜੀ ਉਹਨਾਂ ਦੀ ਫੋਟੋ ਵੱਲ ਦੇਖਿਆ, ਕਿਉਂਕਿ ਜਿੱਥੇ ਤੁਹਾਡਾ ਪਿਆਰ ਹੁੰਦਾ ਨਾ ਉੱਥੇ ਤੁਹਾਡੇ ਕੋਲ ਬੋਲਣ ਨੂੰ ਭਾਵੇਂ ਸ਼ਬਦ ਬਹੁਤ ਹੋਣ ਪਰ ਤੁਹਾਡੇ ਕੋਲ ਬੋਲਣ ਦੀ ਉਹ ਹਿੰਮਤ ਨਹੀਂ ਹੋਊਗੀ ਕਿ ਮੈਂ ਸ਼ਬਦਾਂ ਨੂੰ ਬਿਆਨ ਕਿਵੇਂ ਕਰਾਂ। ਬਾਪੂ ਹਰਦੇਵ ਸਿੰਘ ਜੀ ਇਹ ਤਿੰਨ ਸਤਿਕਾਰਯੋਗ ਬਾਪੂ ਸਾਡੇ ਦੁਨੀਆਂ 'ਚ ਚਲੇ ਗਏ ਸਟੇਜ ਦੀ ਸੇਵਾ ਕਰਨ ਵਾਲੇ। ਇੱਕ ਤਾਂ ਗੋਧੇ ਵਾਲੇ ਤੋਂ ਸੀ ਭਾਗ ਸਿੰਘ ਜੀ, ਇੱਕ ਆਤਮਾ ਸਿੰਘ ਸੀ ਦਾਦੇ ਤੋਂ ਤੇ ਸਰਦਾਰ ਬਾਬੂ ਹਰਦੇਵ ਸਿੰਘ ਜੀ। ਇਹ ਜਿਹੜੇ ਬਜ਼ੁਰਗ ਜਿਹੜੇ ਸੇਵਾ ਕਰਦੇ ਸੀ ਨਾ ਗੁਰੂ ਸਾਹਿਬ ਦੇ ਚਰਨਾਂ 'ਚ, ਦੇਖੋ ਮੈਨੂੰ ਬਚਨ ਯਾਦ ਹੈ ਮਹਾਂਪੁਰਖ ਸਵਾਮੀ ਦਰਬਾਰਾ ਸਿੰਘ ਜੀ ਦੇ ਕੈਸਟ 'ਚ ਸੁਣਿਆ, ਉਹ ਕਹਿੰਦੇ ਜੇ 25 ਜਨਮਾਂ ਦੀ ਤਪੱਸਿਆ ਬੰਦਗੀ ਹੋਵੇ ਤਾਂ ਬੰਦਾ ਗੁਰੂ ਸਾਹਿਬ ਦੇ ਦਰਸ਼ਨ ਕਰਦਾ ਤਾਂ ਦਰਸ਼ਨ ਕਰਦਾ। ਮੈਂ ਸੋਚ ਰਿਹਾ ਸੀ ਜੇ 25 ਜਨਮਾਂ ਦੀ ਬੰਦਗੀ ਹੋਵੇ ਤਾਂ ਦਰਸ਼ਨ ਕਰਦਾ, ਤੇ ਜਿਹੜਾ ਸੇਵਕ ਗੁਰੂ ਦੇ ਚਰਨਾਂ ਵਿੱਚ ਬਹਿ ਕੇ ਗੁਰੂ ਗ੍ਰੰਥ ਸਾਹਿਬ ਦੇ ਸੁੰਦਰ ਸਟੇਜ ਦੀ ਵਿਛਾਈ ਕਰਦਾ ਤੇ ਮਹਾਰਾਜ ਵਾਸਤੇ ਚੰਦੋਆ ਲਾਉਂਦਾ ਤੇ ਉਹ 3-4 ਘੰਟੇ ਜਿੰਨਾ ਚਿਰ ਦੀਵਾਨ ਚ ਤਾਂ ਗੁਰੂ
ਗੁਰੂ ਸਾਹਿਬ ਦੇ ਛੱਤਾਂ ਵਿੱਚ ਬੈਠਾ ਉਹਦੇ ਕਿਵੇਂ ਜਨਮਾਂ ਦੀ ਤਪੱਸਿਆ। ਬਾਪੂ ਗੁਰਦੇਵ ਸਿੰਘ ਜੀ ਨੇ ਤਾਂ ਹਰਦੇਵ ਸਿੰਘ ਜੀ ਉਹਨਾਂ ਨੇ ਜਿਹੜਾ ਆਪਣਾ ਜਨਮ ਹੈ ਇੱਕ ਇੱਕ ਪਲ ਜ਼ਿੰਦਗੀ ਦਾ ਉਹਨਾਂ ਨੇ ਲਿਖਿਆ। ਮੇਰੇ ਬਹੁਤ ਸਤਿਕਾਰਯੋਗ ਸਾਡੇ ਵੀਰ ਜਗਸੀਰ ਸ਼ਰਮਾ ਜੀ ਹੋਣੀ ਡਾਕਟਰ ਸਾਹਿਬ ਸਾਰੇ ਬੋਲ ਕੇ ਗਏ ਨੇ। ਮੈਂ ਕੇਵਲ ਦੋ ਸ਼ਬਦ ਮਾਪਿਆਂ ਪ੍ਰਤੀ ਸਾਂਝੇ ਕਰਦੇ ਤੇ ਨਾਲ ਮੈਂ ਉੱਥੇ ਇਹ ਸ਼ਬਦ ਸਾਂਝੇ ਕਰਨ ਤੋਂ ਪਹਿਲਾਂ ਕਿ ਆਪਾਂ ਨੂੰ ਪਤਾ ਹੈ ਦਿੱਲੀ ਜੋ ਹੱਕ ਸੱਚ ਦੀ ਲੜਾਈ ਲਈ ਆਪਣੇ ਸਾਰੇ ਪਰਿਵਾਰ ਉੱਥੇ ਬੈਠੇ ਆ ਤੇ ਲੋਕੋ ਵਾਲੇ ਮਹਾਂਪੁਰਖਾਂ ਵੱਲੋਂ ਜੋ ਅੰਬਾਲੇ ਤੋਂ 25 ਕਿਲੋਮੀਟਰ ਦੇ ਹੋਰਾਂ ਪਿੰਡ ਲੰਗਰ ਲਗਾਇਆ ਗਿਆ ਤੇ ਮਹਾਂਪੁਰਖਾਂ ਵੱਲੋਂ ਸੰਜੀਤ ਸਿੰਘ ਜੀ ਲੋਕੋਂ ਔਰ ਸਪੁੱਤਰ ਸਾਹਿਬ ਭਗੀਰ ਸਿੰਘ ਲੋਕੋਂ ਜੋ ਉਹਦੇ ਸੇਵਾ ਨਿਭਾ ਰਹੇ ਨੇ। ਮੈਂ ਸਾਰੀ ਸੰਗਤ ਨੂੰ ਅੱਜ ਮੱਸਿਆ ਦੀ ਗਾਂਡ ਵੀ ਹੈ ਮਹਾਂਪੁਰਖਾਂ ਨੇ ਇੱਥੇ ਡਿਊਟੀ ਲਾਈ ਹੈ ਕਿ ਸਾਡੇ ਕੋਲ ਸਾਰੀ ਸੰਗਤ ਨੂੰ ਗੁਰੂ ਫਤਿਹ ਬੁਲਾਇਓ। ਮੈਂ ਮਹਾਂਪੁਰਖਾਂ ਵੱਲੋਂ ਸਾਰੇ ਪਰਿਵਾਰ ਤੇ ਸਾਰੀ ਗੁਰ ਸੰਗਤ ਨੂੰ ਗੁਰੂ ਫਤਿਹ ਅਰਜ ਕਰਦਾ। ਪ੍ਰਵਾਨ ਕਰੋ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅਸਲ ਦਾ 2 ਮਿੰਟ ਮਾਪਿਆ ਮਾਪੇ ਕੀ ਹੁੰਦੇ। ਮੈਂ ਮੱਲਿਆਣੀ ਵੀ ਬੋਲ ਰਿਹਾ ਸੀ ਵੀ ਕਿਸੇ ਅਧਿਆਪਕ ਨੇ ਨਾ ਬੱਚੇ ਤੋਂ ਪੁੱਛਿਆ ਕਹਿੰਦਾ ਵੀ ਤੁਹਾਡੇ ਚੋਂ ਕਿਸੇ ਨੇ ਅਕਾਲ ਪੁਰਖ ਦੇ ਦਰਸ਼ਨ ਕੀਤੇ ਉੱਠ ਕੇ ਦੱਸੋ। ਸਾਰੇ ਬੱਚੇ ਚੁੱਪ ਬੈਠੇ ਨੇ ਕੋਈ ਨਾ ਉੱਠਿਆ। ਇੱਕ ਬੱਚੇ ਨੇ ਹੱਥ ਖੜਾ ਕੀਤਾ ਅਧਿਆਪਕ ਕਹਿੰਦਾ ਉੱਠ ਕੇ ਦੱਸ ਕਿੱਥੇ ਦਰਸ਼ਨ ਅਕਾਲ ਪੁਰਖ ਦੇ। ਉਹ ਬੱਚਾ ਕਹਿੰਦਾ ਜੀ ਮੈਂ ਰੋਜ਼ ਕਰਦਾ। ਕਹਿੰਦਾ ਰੋਜ਼? ਹਾਂ। ਕਹਿੰਦਾ ਅੰਮ੍ਰਿਤ ਵੇਲੇ ਉੱਠਦਾ ਮਾਤਾ ਪਿਤਾ ਦੇ ਪੈਰੀ ਹੱਥ ਲਾਉਣਾ। ਉਹ ਕਹਿੰਦਾ ਮੇਰਾ ਰੱਬ ਤਾਂ ਮੇਰੇ ਮਾਪੇ ਹੀ ਅੱਗੇ ਉਹ ਮਾਂ ਜਗਤ ਵਿਖਾਉਂਦੀ ਹੈ ਬਾਪ ਪਿੰਡ ਪਾਲ ਚੋਂ ਪਾਲੇ ਪਰਮਾ ਤੇ ਵਿਸ਼ਨੂੰ ਨੂੰ ਦੁਨੀਆਂ ਵਿੱਚ ਬਣਾ ਕੇ ਪਾਲੇ। ਜੇ ਮਾਪੇ ਆਏ ਤਾਂ ਹੀ ਰੱਬ ਧਰਤੀ ਤੇ ਆਇਆ। ਇੱਕ ਕਲਪ ਬਿਰਸ਼ ਵਰਗਾ ਹੁੰਦਾ ਹੈ ਮਾਪਿਆਂ ਦਾ ਸਾਇਆ। ਕਲਪ ਬਿਰਸ਼ ਕਲਪ ਪੱਤਰ ਗ੍ਰੰਥਾਂ ਵਿੱਚ ਜ਼ਿਕਰ ਮਿਲਦਾ ਕਿ ਇਹ ਦਰਖਤ ਜਿਹੜਾ ਨਾ ਜੇ ਇਹਦੇ ਥੱਲੇ ਬੱਥਾ ਆ ਕੇ ਚਾਲਕ ਰਹਿ ਜਾਏ ਤੇ ਉਹਨੂੰ ਜੋ ਕਲਪਨਾ ਹੋਵੇ ਮਨ ਦੀ ਉਹ ਮਿਲ ਜਾਂਦਾ। ਇੱਥੇ ਸਾਡੇ ਨੌਜਵਾਨ ਵੀਰ ਵੀ ਬੈਠੇ ਆ ਪੈਣਾ ਵੀ ਬੈਠੇ ਆ। ਮੈਂ ਬੇਨਤੀ ਕਰੂੰਗਾ ਕਿਤੇ ਕਲਪ ਬਿਰਸ਼ ਨੂੰ ਲੱਭਦੇ ਜਾ ਰਹੇ ਹੋ। ਕਲਪ ਬਿਰਸ਼ ਤਾਂ ਆਪਣੇ ਘਰੇ ਆ ਮਾਪੇ ਆਪ ਜਗ੍ਹਾ ਖਾਣ ਪਹਿਣ ਨਾ ਪਹਿਣ ਧੀ ਪੁੱਤਰ ਹੀ ਆਪਣਾ ਆਪ ਗਹਿਣੇ ਧਰਾਉਣ ਲਈ ਮਾਪੇ ਤਿਆਰ ਹੁੰਦੇ ਨੇ। ਮਾਪਿਆਂ ਨਾਲ ਪਿਆਰ ਹੈ ਮਾਪਿਆਂ ਦੀ ਗੋਦ ਵਿਖੇ ਲੱਗਦੀ ਨਾ ਕਰਮੀ ਨਾ ਸਰਦੀ ਉਹ ਦੁਨੀਆਂ ਸੁਖੀ ਵਸੇ ਸੇਵਾ ਜੋ ਮਾਪਿਆਂ ਦੀ ਕਰਦੇ। ਇਹ ਡਾਕਟਰ ਰਣਧੀਰ ਸਿੰਘ ਜੀ ਬੜੀ ਸਤਿਕਾਰਯੋਗ ਇਹ ਸਾਰੇ ਪਰਿਵਾਰ ਨੇ ਸੇਵਾ ਕੀਤੀ ਹੈ ਨਾ ਤੇ ਸੇਵਾ ਕੀਤੀ ਹੈ ਉਹ ਮਹਾਨ ਸ਼ਖਸੀਅਤ ਦੇ ਜਿਨ੍ਹਾਂ ਨੇ ਆਪਣਾ ਜੀਵਨ ਗੁਰੂ ਦੀ ਸੇਵਾ ਤੇ ਲਿਖ ਕੇ ਲਾਇਆ ਤੇ ਉਹ ਸੇਵਾ ਦਾ ਫਲ ਤਾਂ ਮਿਲਦਾ ਹੀ ਹੈ ਲੋਕੋ ਕੋ। ਸੋ ਮੈਂ ਸੋਚਦਾ ਮਹਿਲਾ ਵਿੱਚ ਬਹਿ ਕੇ ਉਹ ਸੁੱਖ ਨਹੀਂ ਮਿਲਦਾ ਜੋ ਸੁੱਖ ਮਾਪਿਆਂ ਦੀ ਗੋਦ ਵਿੱਚ ਹੈ ਪਿਤਾ ਦੀ ਵਿੱਚ। ਪਤਾ ਕਿਉਂ? ਮਾਇਆ ਕਰਕੇ ਕੋਈ ਗਰੀਬ ਅਮੀਰ ਹੋਵੇ ਵੱਖਰੀ ਗੱਲ ਹੈ ਪਰ ਧੀਆਂ ਪੁੱਤਰਾਂ ਲਈ ਜਿਹੜੇ ਮਾਤਾ ਪਿਤਾ ਹੁੰਦੇ ਨੇ ਉਹ ਬਾਦਸ਼ਾਹ ਹੁੰਦੇ ਨੇ ਬਾਦਸ਼ਾਹ ਤੇ ਇਹ ਬੜੇ ਕੁਝ ਜੀਵਨ ਤੇ ਕਿਹਾ ਜਾ ਸਕਦਾ ਤੇ ਮੈਂ ਬਸ ਇੰਨੀਆਂ ਬੇਨਤੀਆਂ ਕਰਦਾ। ਅਖੀਰ ਸਤਿਕਾਰਯੋਗ ਬਾਪੂ ਹਰਦੇਵ ਸਿੰਘ ਜੀ ਉਹਨਾਂ ਨੂੰ ਸ਼ਬਦਾਂ ਦੇ ਪੁਸ਼ਪ ਭੇਟ ਕਰਦੇ ਮਹਾਂਪੁਰਖਾਂ ਵੱਲੋਂ ਮਹਾਰਾਜੀ ਲਵਾਉਂਦੇ ਹੋਏ ਤੇ ਬਸ ਇੱਕੋ ਬਚਨ ਮੈਂ ਆਪਣਾ ਸਾਂਝਾ ਕਰਦਾ ਕਿਉਂਕਿ ਜੋ ਵੀ ਕਰਮ ਹੈ ਆਪਾਂ ਗੁਰਬਾਣੀ ਦੇ ਸਾਥ ਜੋੜੇ ਆ। ਮੈਂ ਪੜ੍ਹ ਰਿਹਾ ਸੀ ਕਹਿੰਦੇ ਬੱਚੇ ਨੇ ਜਨਮ ਲਿਆ ਮਾਪਿਆਂ ਨੇ ਸਾਂਭਿਆ ਜਵਾਨੀ ਵਿੱਚ ਬੰਦਾ ਆਪਣੇ ਆਪ ਨੂੰ ਸਾਂਭਦਾ ਵਡੇਪਾ ਆ ਗਿਆ ਧੀਆਂ ਪੁੱਤਰਾਂ ਨੇ ਸਾਂਭ ਲਿਆ ਪਰ ਸਾਡਾ ਜਿਹੜਾ ਦਰਿਆ ਦੀ ਰਿਸ਼ਤਾ ਨਾਤਾ ਹੈ ਉਹ ਸ਼ਮਸ਼ਾਨ ਭੂਮਿਕਾ ਤੱਕ ਹੈ ਪਰ ਉਸ ਤੋਂ ਅੱਗੇ ਕੀ ਤੇ ਮਹਾਰਾਜ ਕਹਿੰਦੇ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਘਬਰਾਈ ਨਾ ਕਿਉਂ ਸਤਗੁਰ ਸਿੱਖ ਕਾ ਹਲਤ ਪਲਤ ਸਵਾਰੇ ਹਲਤ ਇੱਥੇ ਪਲਤ ਉੱਥੇ ਤੇ ਨਾਨਕ ਸਤਗੁਰ ਸਿੱਖ ਕੋ ਜੀ ਨਾਲ ਸਵਾਰੇ ਜੀ ਜਿੰਦ ਇਸ ਜਿੰਦ ਸਹਾਰਾ ਗੁਰੂ ਹੈ ਤੇ ਜਿਹੜੇ ਗੁਰੂ ਸਾਹਿਬ ਦੇ ਚਰਨਾਂ 'ਚ ਮਹਾਂਪੁਰਖ ਸਵਾਮੀ ਦਰਬਾਰਾ ਸਿੰਘ ਜੀ ਸਵਾਮੀ ਜੋਰਾ ਸਿੰਘ ਜੀ ਤੇ ਸਰ ਜਗਜੀਤ ਸਿੰਘ ਜੀ ਲੋਕੋ ਵਾਲੇ ਮਹਾਂਪੁਰਖਾਂ ਦੇ ਨਾਲ ਮਿਲ ਕੇ ਬਾਪੂ ਹਰਦੇਵ ਸਿੰਘ ਹੋਣਾ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਸਟੇਜ ਦੇ ਵਿੱਚ ਸੇਵਾ ਵਿੱਚ ਸਾਰੀ ਉਪਕੀਰਤੀ ਕੀਤੀ ਹੈ ਸੋ ਉਹਨਾਂ ਦੀ ਯਾਦ ਵਿੱਚੋਂ ਸੋ ਸਤਿਗੁਰ ਕਿਰਪਾ ਕਰ
ਬਾਪੂ ਜੀ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਲਿਬਾਸ ਵਿੱਚ ਸਾਰੇ ਪਰਿਵਾਰ ਬਣਨ ਦਾ ਬਲ ਬਖਸ਼ਿਸ਼ ਕਰਨ। ਅਤੇ ਮੈਂ ਕੀਰਤ ਸਾਹਿਬ ਕੇ ਸਾਹਿਬ ਉਹਨਾਂ ਨੂੰ ਇਹ ਬੇਨਤੀ ਕਰੂੰਗਾ ਜੋ ਮਹਾਂਪੁਰਖਾਂ ਵੱਲੋਂ ਸਿਰੋਪਾਉ ਭੇਜੇ ਗਏ ਬਾਪੂ ਹਰਦੇਵ ਸਿੰਘ ਜੀ ਉਹਨਾਂ ਦੇ ਸਪੁੱਤਰ ਸਤਿਕਾਰਯੋਗ ਡਾਕਟਰ ਸਾਹਿਬ ਰਣਧੀਰ ਸਿੰਘ ਜੀ ਔਰ ਵੀਰ ਗੁਰਵੀਰ ਸਿੰਘ ਜੀ ਸਰਦਾਰ ਰਜੀਤ ਸਿੰਘ ਜੀ ਸੋ ਉਹ ਸਿਰੋਪਾਉ ਦਾ ਜੋ ਸਮਾਂ ਗੁਰੂ ਸੈਕਟਰੀ ਸਾਹਿਬ ਆਪ ਨੇ ਦੱਸ ਦੇਣਗੇ। ਸੋ ਇੰਨੀਆਂ ਬੇਨਤੀਆਂ ਕਰਦੇ ਹਾਂ ਗੁਰੂ ਦੇ ਤੋਂ ਬਹੁਤ ਗੁਲਾਂ ਪੂਰੀਆਂ ਹੋਣਗੀਆਂ ਤੁਹਾਡੇ ਬੱਚੇ ਮਾਫ਼ੀ ਬਖਸ਼ਿਓ। ਸੋ ਆਓ ਅਗਲਾ ਸਮਾਂ ਸੈਕਟਰੀ ਸਾਹਿਬ ਆਪ ਸਾਰਾ ਸਾਂਝਾ ਕਰਨਗੇ। ਇੱਕ ਵਾਰ ਫਿਰ ਸਰਜਰਜੀਤ ਸਿੰਘ ਜੀ ਲੋਕਾਂ ਵਾਲੇ ਬਾਪ ਮੁੱਖਾਂ ਵੱਲ ਲਗਾਓ ਬਾਪੂ ਜੀ ਉਹਨਾਂ ਨੂੰ ਸ਼ਰਧਾ ਦੇ ਪਿੱਛੋਂ ਭੇਟ ਕਰਦੇ ਹੋਏ ਪਰਿਵਾਰ ਨੂੰ ਸਾਂਝਾ ਕਰਦੇ ਹੋਏ ਗੁਰੂ ਫਤਿਹ ਜੀ ਸਾਹਿਬ ਦੇ ਸਾਰੇ ਗੁਰੂ ਸੰਗਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੈਂ ਦੁਬਾਰਾ ਫਿਰ ਬੇਨਤੀ ਕਰਦਾ ਕਿ ਜਿਨ੍ਹਾਂ ਸੰਸਥਾਵਾਂ ਦੇ ਨਾਮ ਬੋਲੇ ਸੀ ਉਹਨਾਂ ਦੇ ਪ੍ਰਬੰਧਕ ਜੋ ਇੱਥੇ ਬੈਠੇ ਹੈ ਉਹ ਸਰਪੰਚ ਸਾਹਿਬ ਤੋਂ ਜਿਹੜਾ ਆਪਣੀ ਭੇਟਾ ਪਰਿਵਾਰ ਨੂੰ ਪ੍ਰਾਪਤ ਕਰਨ ਗੁਰਦੁਆਰਾ ਪਾਤਸ਼ਾਹੀ ਛੇਵੀਂ ਔਰ ਅਸਥਾਨ ਬਾਬਾ ਸਾਹਿਬ ਤੋਂ ਹਰਿਆਣਾ ਸਾਹਿਬ ਅਸਥਾਨ ਬਾਬਾ ਭਗਤ ਸਿੰਘ ਜੀ ਔਰ ਬਾਪੂਆਂ ਦੀ ਸੇਵਾ ਅਤੇ ਗੁਰਦੁਆਰਾ ਪਾਤਸ਼ਾਹੀ ਛੇਵੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਪ੍ਰੋਗਰਾਮ ਲੋਕੋ ਔਰ ਜਿਹੜੀ ਸੰਤ ਮਹਾਂਪੁਰਸ਼ਾਂ ਦੀ ਜਗ੍ਹਾ 'ਤੇ ਭੇਜੀ ਜਾਣੀ ਸੀ ਸੇਵਾ ਉਹ ਵੀ ਭਾਈ ਮਨਜੀਤ ਸਿੰਘ ਨੂੰ ਦਿੱਤੇ ਜਾਣੇ ਇੱਥੇ ਹੀ ਹੁਣ ਇਹ ਪ੍ਰਾਪਤ ਕਰ ਰਿਹਾ। ਮੈਂ ਬੇਨਤੀ ਕਰਦਾ ਹਾਂ ਕਿ ਸ਼੍ਰੀ ਗੁਰੂ ਸਰੂਪ ਸਰੂਪਾ ਦੀਆਂ ਮਰਿਆਦਾ ਨੂੰ ਵੀ ਇੱਥੇ ਕੀਤੀ ਜਾਣੀ ਹੈ। ਕਰਨ ਲਈ
that I